दिल्ली दे विच एक हफ्ता पहला ही जलंधर च सुप्रीम कोर्ट दे वल्लों पोल्यूशन नूं देखदे होए पटाके चलाउण ते पाबंदी लगा दित्ती गई है, जदकि कुछ दिन पहला 20 पटाका व्यापारियों नूं पटाके बेचण दी अनुमति दित्ती गई सी, जिस नूं लैके प्रशासन दे वल्लों अज उन्हां नूं लाइसेंस जारी किया गया सी। हुण पटाके वेचण ते पाबंदी लगाउण दे फैसले तों बाद व्यापारी वर्ग निराश नजर आ रहे ने। देखो जी, साडे लई तां इक हैरानी दी गल है, साडे ड्रॉ निकल चुके आ, NOC सानू फायर ब्रिगेड दीआं मिल चुकियां, अज सवेरे सानू लाइसेंस मिलने सीगे, सानू भी रात 7:30 बजे पता लग्गिआ वी इह ऑर्डर चंडीगढ़ तों इशू होए आ जी। दिलीप कुमार जी ने प्रिंसीपल सैकटरी टू पंजाब गवर्नमेंट, उन्होंने ऑर्डर इशू किए ने भी साडी समझ तों बाहर वी इह ऑर्डर एट लास्ट मूवमेंट ते क्यों आए आ, ड्रॉ निकल गए, पैसे देते, माल बुक कराते, माल आने वाले आ, अगर इस टाइम ते इहो जिहे ऑर्डर आणगे तां साडे लई तां बहुत मुश्किल दी गल। ਕਿਤੇ ਇੱਕ ਪਾਸੋਂ ਹੈਗੇ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹਾਂ ਵੀ ਸਿਰਫ ਮੰਡੀ, ਗੋਬਿੰਦਗੜ੍ਹ ਅਤੇ ਜਲੰਧਰ ਦੇ ਵਿੱਚ ਬੈਨ ਕਰ ਦਿੱਤਾ। ਸਰ, ਇਹ ਜਿਹੜੇ ਆਰਡਰ ਹੈ 2020 ਦੇ ਵਿੱਚ ਇੱਕ ਐਡਵਾਈਜ਼ਰੀ ਆਈ ਸੀ ਜਿਹਨੂੰ ਹੁਣ ਆਰਡਰ ਬਣਾ ਕੇ ਇੰਪਲੀਮੈਂਟ ਕਰਤਾ ਗਿਆ, ਜਦਕਿ ਪਿਛਲੇ ਸਾਲ ਸਾਡਾ ਜਲੰਧਰ ਦਾ ਜਿਹੜਾ ਪੋਲਿਊਸ਼ਨ ਦਾ ਡਾਟਾ ਆਇਆ ਸੀ ਉਹ 130-140 ਦੇ ਕਰੀਬ ਸੀਗਾ, ਜਦਕਿ ਕੱਲ੍ਹ ਦੇ ਵਿੱਚ ਜਿਹੜਾ ਆਰਡਰ ਪੋਲਿਊਸ਼ਨ ਦਾ ਸੀਗਾ ਰਿਕਾਰਡ 65 ਸੀਗਾ। 200 ਤੱਕ ਤਾਂ ਬੈਨ ਲਗਾ ਹੀ ਨਹੀਂ ਸਕਦੇ ਆਪਾਂ, ਮਤਲਬ ਇਸ ਬਾਰੇ ਇਸ ਸਾਲ ਦੀ ਕੋਈ ਚੈਕਿੰਗ ਨਹੀਂ ਕੀਤੀ ਗਈ, ਕੁਛ ਨਹੀਂ। ਪਿਛਲੇ ਸਾਲ ਦੀ ਆਰਡਰਾਂ ਦੇ ਵਿੱਚ ਪੜ੍ਹ ਲਓ 2020 ਦੇ ਰੈਫਰੈਂਸ ਹੈ, 2018 ਦੇ ਰੈਫਰੈਂਸ ਹੈ, ਵਿਦਆਊਟ ਐਨੀ ਚੈੱਕ ਕਰਕੇ ਉਹਨੂੰ ਬੈਨ ਇੰਪੋਜ਼ ਕਰਨਾ ਗਲਤ ਹੈ, ਜਦ ਤੱਕ ਆਪਾਂ ਫਿਜ਼ੀਕਲ ਸਾਰੀ ਇਨਕੁਆਇਰੀ ਨਾ ਕਰ ਲਈਏ। ਹੁਣ ਕੁਛ ਦਿਨ ਰਹਿ ਗਏ ਨੇ ਦਿਵਾਲੀ ਨੂੰ, ਜਿਸ ਦੇ ਵਿੱਚ ਹੁਣ ਤੁਹਾਨੂੰ ਬੀਤੀ ਰਾਤ ਆਰਡਰ ਕੱਢ ਦਿੱਤੇ ਗਏ ਨੇ, ਇੱਕ ਪਾਸੋਂ ਜਲੰਧਰ ਪ੍ਰਸ਼ਾਸਨ ਵੱਲੋਂ ਤੁਹਾਨੂੰ ਡਰੋਅ ਕੱਢੇ ਗਏ ਨੇ 20 ਦੁਕਾਨਾਂ ਦੇ, ਅਤੇ ਹੁਣ ਕਿਹੜੇ ਆਰਡਰ ਕੱਢੇ, ਕੀ ਲੱਗਦਾ ਤੁਹਾਨੂੰ ਇਸ ਦੇ ਵਿੱਚ? ਦੇਖੋ ਜੀ, ਸਾਡੀ ਤਾਂ ਰਾਤ ਵੀ ਸਾਰੀ ਪਰੇਸ਼ਾਨੀ 'ਚ ਹੀ ਨਿਕਲੀ ਆ ਵੀ ਸਾਨੂੰ ਕਿੱਥੇ ਅੱਜ ਸਵੇਰੇ ਲਾਇਸੈਂਸ ਮਿਲ ਜਾਣੇ ਸੀ, ਕੱਲ੍ਹ ਅਸੀਂ ਸਾਰੀ ਫਾਰਮੈਲਿਟੀ ਪੂਰੀ ਕਰਕੇ ਆਏ, ਰਾਤੋਂ ਰਾਤ ਇਹ ਆਰਡਰ ਨਿਕਲ ਗਿਆ, ਅੱਜ ਸਵੇਰੇ ਬਾਬਾ ਜੀ ਨੂੰ ਮਿਲੇ ਹੈਗੇ ਆ, ਬਾਬਾ ਜੀ ਨੇ ਸਾਡਾ ਮਸਲਾ ਹੱਲ ਕਰਾ ਕੇ ਦਿੱਤਾ, ਉਹਨਾਂ ਨੇ ਡਿਪਟੀ CM ਸਾਹਿਬ ਨਾਲ ਗੱਲ ਕੀਤੀ ਹੈਗੀ ਆ ਵੀ ਆਰਡਰ ਸ਼ਾਮ ਤੱਕ ਰਿਵੋਕ ਕਰਾ ਕੇ ਕੱਲ੍ਹ ਸਾਨੂੰ ਸਵੇਰੇ ਸਾਡੇ ਲਾਇਸੈਂਸ ਇਸ਼ੂ ਕਰਾ ਕੇ ਦੇਣਗੇ। ਕੱਲ੍ਹ ਬਹੁਤ ਹੀ ਸਤਿਕਾਰਯੋਗ ਡਿਪਾਰਟਮੈਂਟ ਆਫ ਸਾਇੰਸ, ਟੈਕਨੋਲੋਜੀ ਐਂਡ ਇਨਵਾਇਰਮੈਂਟ ਵੱਲੋਂ ਇੱਕ ਆਰਡਰ ਕੱਢਿਆ ਗਿਆ, ਜਿਹਦੇ ਵਿੱਚ ਪੂਰਨ ਤਰੀਕੇ ਦੇ ਵਿੱਚ ਪਟਾਕਾ ਮਾਰਕੀਟ ਨੂੰ ਸੇਲ, ਮੈਨੂਫੈਕਚਰ ਆਫ ਕਰੈਕਰਸ, ਸੇਲ ਆਫ ਕਰੈਕਰਸ, ਉਹ ਮੰਡੀ ਗੋਬਿੰਦਗੜ੍ਹ ਅਤੇ ਜਲੰਧਰ ਦੇ ਵਿੱਚ ਪੂਰਨ ਤਰੀਕੇ ਦੇ ਵਿੱਚ ਲਾ ਦਿੱਤੀ ਗਈ ਹੈ, ਅਤੇ ਬਾਕੀ ਪੰਜਾਬ ਦੇ ਵਿੱਚ ਵੀ 6 ਲਗਭਗ ਤਰ੍ਹਾਂ ਦੇ ਕੈਮੀਕਲਸ ਅਗਰ ਉਹ ਵਰਤੋਂ ਹੋਣਗੇ ਕਰੈਕਰਸ ਦੇ ਵਿੱਚ, ਅਤੇ ਉਹ ਉਹਦੇ 'ਤੇ ਬੈਨ ਲਾ ਦਿੱਤਾ ਗਿਆ, ਤਾਂ ਸਿਰਫ ਗ੍ਰੀਨ ਕਰੈਕਰਸ ਦੇ ਉੱਤੇ ਹੀ ਉਹਨਾਂ ਨੇ ਇਹਨੂੰ ਵੀ ਇਹਦੇ ਵਿੱਚ ਵੀ ਮੰਡੀ ਗੋਬਿੰਦਗੜ੍ਹ ਐਂਡ ਜਲੰਧਰ ਨੂੰ ਪੂਰਨ ਬੈਨ ਤੋਂ ਬਾਅਦ, ਬਾਕੀ ਪੰਜਾਬ 'ਚ ਵੀ ਸਿਰਫ ਗ੍ਰੀਨ ਕਰੈਕਰਸ ਦੀ ਸੇਲ ਦਾ ਹੀ ਉਹਨਾਂ ਨੇ ਅਨੁਮਤੀ ਦਿੱਤੀ ਹੈ, ਉਹ ਵੀ ਟਾਈਮ ਦੀ ਉਹਨਾਂ ਨੇ ਉਲੰਘਣਾ ਕਰਨ ਦੇ ਉੱਤੇ ਵੀ ਉਹਨਾਂ ਨੇ ਕਿਹਾ ਹੈਗਾ ਕਿ ਪਰਚਾ ਦਿੱਤਾ ਜਾਏਗਾ। ਅਤੇ ਇਸ ਸੰਦਰਭ ਦੇ ਵਿੱਚ ਅੱਜ ਸਾਰੀ ਜਲੰਧਰ ਸ਼ਹਿਰ ਦੀ ਫਾਇਰ ਕਰੈਕਰ ਐਸੋਸੀਏਸ਼ਨ ਮਿਲਣ ਆਈ ਸੀ, ਅਤੇ ਚੰਡੀਗੜ੍ਹ ਦੇ ਵਿੱਚ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਆਸ਼ੂ ਜੀ ਵਜ਼ੀਰ ਲੁਧਿਆਣੇ ਤੋਂ, ਸਰਦਾਰ ਪ੍ਰਗਟ ਸਿੰਘ ਜੀ ਐਂਡ ਪ੍ਰਿੰਸੀਪਲ ਸੈਕਟਰੀ CM, ਇਹ ਸਾਰਿਆਂ ਨਾਲ ਇਹਦੇ ਬਾਰੇ ਗੱਲ ਹੋ ਗਈ ਹੈਗੀ ਹੈ, ਅਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਹੈਗਾ ਕਿ ਅੱਜ ਸ਼ਾਮ ਤੱਕ ਇਹ ਜਿਹੜਾ ਆਰਡਰ ਹੈਗਾ ਇਹਨੂੰ ਰਿਵਰਸ ਕਰਕੇ, ਕਿ ਜਿਹੜੇ ਇਹ ਦੀਵਾਲੀ, ਗੁਰਪੁਰਬ ਅਤੇ ਨਿਊ ਈਅਰ, ਕਿਉਂਕਿ ਹਰ ਧਰਮ ਦੇ ਨਾਲ, ਹਰ ਸਮਾਜ ਦੇ ਨਾਲ, ਹਰ ਵਰਗ ਦੇ ਨਾਲ ਇਹ ਜੁੜਿਆ ਹੋਇਆ ਹੈਗਾ, ਕਿ ਇਹ ਆਰਡਰ ਨੂੰ ਰਿਵਰਸ ਕਰਕੇ ਅਸੀਂ ਇਹ ਪਟਾਕਾ ਜਿਹੜਾ ਸੇਲ ਹੈਗੀ ਹੈ ਇਹਨੂੰ ਸ਼ਟ ਕਰਾਂਗੇ।